नमस्कार दोस्तों, मैं हाँ थोड़ा दोस्त मनु मोड़ ते ये अपनी पंजाब जीके दी सेकंड क्लास। इस तो पहला आप एक क्लास खत्म कर ली सी जिस विच आप जियोग्राफी रिलेटेड काफ़ी इंपोर्टेंट पॉइंट्स डिस्कस किए सी। ते उन्हां विच काफ़ी नदियों बारे आप डिस्कस कर लिया सी ते एक नदी बच गई सी जिहड़ी घग्गर नदी। ओके दोस्तों, इस बारे डिस्कस करांगे आप। ओके दोस्तों, एक रिक्वेस्ट है, जो वीडियो बेनीफिशियल लगे तो चैनल में सबसक्राइब तो वीडियो में लाइक जरूर कर लो। एंड जो तुम सा वट्सअप ग्रुप ज्वाइन करना चाहते हो तो लिंक वीडियो के डिस्क्रिप्शन में मैं दे दिता है, उत्थे जाके वट्सअप ग्रुप में ज्वाइन कर सकते हो जिस प्रॉपर क्लासेस के लिंक मिलते रहेंगे। एंड जो भी अपने फॉरेस्ट गार्ड भर्ती रिगार्डिंग नोटिफिकेशन आता है उस रिगार्डिंग इनफॉर्मेशन मिलती रहेगी। ओके दोस्तों, हम गल करिए आप घग्गर नदी की। तो इधर आप मैप चैक करो, मैं कल तुम्हें समझाया कि यह जी ब्लू लाइन है यह कि नदी है, यह रावी नदी है। तो इधर जी हाँ ब्लू यह लाइन है, इधर यह ब्यास रिवर है, तो यह है जी सब तो लंबी नदी है सतलुज रिवर। इन्हां तिन्हां दे विचकार ही अपना जिहड़े रीजन ने माझा मालवा के दुआबा कवर किया हुआ है। ठीक है, तो इस तो इलावा यह घग्गर नदी है दोस्त, यह हरियाणे की नदी है, वैसे तो मतलब कि हरियाणे विचों गुजरती है, बट सतलुज सतलुज और घग्गर का जिहड़ा एरिया है यह सारा मालवा एरिया है, मतलब पंजाब का एरिया। तो इस बार घग्गर रिवर बारे भी कुछ डिस्कस कर लेने। एग्जाम वैसे यह तीन रिवर के अकॉर्डिंग ही क्वेश्चन बनते हैं, रावी सतलुज से ब्यास। तो घग्गर बारे कोई क्वेश्चन आने की वैसे संभावना है नहीं है, फिर भी आप कवर कर लेने। मेन जो पॉइंट ने यह राइट डाउन जरूर कर लियो। तो सब तो पहला यह एक मौसमी नदी है, मतलब कि सीजनली रिवर है। मतलब एग्जाम में कई बार पूछ लिया जाता है कि चार ऑप्शन देंगे कि यह इन्हों मौसमी नदी कि है, तो याद रखो घग्गर नदी है। तो इस तो अलावा यह कितों उत्पन्न होंगे, यह हिमाचल प्रदेश सोलन घाटी उत्पन्न होंगे, मतलब कि सोलन तो थोड़ी जी उपर एरिए उत्पन्न होंगी है। तो सोलन घाटी यानी हिमाचल प्रदेश तो नीचे आते टाइम यह पंजाब चंडीगढ़ तो गुजरती है, तो उस तो बाद राजस्थान में चली जाती है, तो राजस्थान विचों पाकिस्तान विच यह नदी चली जाती है। ओके दोस्तों, एक मेन पॉइंट याद रखियो, ऊट बैराज। ऊट बैराज इस घग्गर नदी का एक पुरातन नाम से, यह ऊट बैराज मतलब कि इस नाम नाल भी इसमें जाने जाता है। तो इस अलावा घग्गर की जी लंबाई है वह 320 किलोमीटर, एग्जाम में बहुत बार यह पूछ लिया जाता है कि इस नदी की लंबाई कितनी है। तो करके मेनली जी भी मैं तुम्हें कल वाली क्लास से प्रोवाइड करवाई डिटेल, उस विच तुसीं एक तो यह किलोमीटर भी कितनी लेंथ है नदी की यह याद रखो। एंड जिहड़े मेन मेन पॉइंट हैं जिवें ऊट बैराज हो गया, डैम हो गया, इस तरह के बारे भी कल इनफॉर्मेशन दी सी, यह चीज़ा भी याद रखो। इस रिगार्डिंग बहुत सारे क्वेश्चन एग्जाम में बनते हैं। ओके दोस्तों, हुण आपां गल कर लैणे क्लाइमेट ऑफ पंजाब यानी पंजाब के जलवायु बारे। वैसे तो एक अद्धा क्वेश्चन वह भी मुश्किल नाल ही पंजाब के जलवायु के रिगार्डिंग एग्जाम में देखने को मिलता है, बट फिर भी आप रीड कर लेने, वैसे कुछ ज़्यादा है नहीं इस विच याद करने योग। तो सब तो पहला जलवायु किसी कहते हैं, मतलब कि क्लाइमेट की चीज़ होंगे है। जलवायु में लंबे समय लई किसे दिते हुए खेत्र विच, मतलब कि किस एरिए लंबे समय तक आपू स्टडी करनी पैंती है, उसके तापमान की, नमी की, वायुमंडल की, दवा हवा प्रदूषण वायुमंडल के कणा की गिणती की आपां नूं की है स्टडी करनी पैंती है, जिस दे आधार ते आपां क्लाइमेट का मुलांकण कर सकते हैं। इस तरह इसनूं जलवायु क्लाइमेट कहा जाता है। वो दोस्तों सिंपल जी गल है, मतलब कि जिस आपां क्लाइमेट किसनूं कहने आ, जलवायु किसनूं कहने आ, जिस विच पूरी जानकारी होवे कि जिवें पंजाब का तापमान की है, नमी की है, वायुमंडल का दबाव की है, हवा अते वायुमंडल के कणा की गिणती किन्नी है, इस दे पूरे अध्ययन नूं की आपां जलवायु का नाम दे दिंदे आ। तो जिहड़ा पंजाब का जलवायु है इसनूं उष्ण कटिबंधी आधार हवावां वाला जलवायु मनिया जांदा है, मतलब कि एग्जाम विच इह पॉइंट पूछा जा सकदा है पंजाब का जलवायु किस तरह का है। तो याद रखियो उप उष्ण कटिबंधी अर्ध हवा वाला जलवायु अपने पंजाब विच, ते अपने पंजाब दे जलवायु नूं तीन नियमित रुत्तां दे अकॉर्डिंग समझा जा सकता है, मतलब कि नियमित जिहड़े रैगूलर रुत्त ने वह तीन ने, ते दो आपां रिवायती रुत्त ने आपां अपने कोलों ही बना लईआं ने। यह दो रुत्तां तां इह तीन रुत्तां ने गर्म अते खुश्क मौसम, जिहड़ा कि आपां अप्रैल दे अध तों लै के जून दे अंत तक आपां महसूस करदे हां, इस नूं गर्म अते खुश्क यानी गर्मी दा सीजन या मौसम कहा जाता है। इस तों बाद बरसाती मौसम जिहड़ा जुलाई तो शुरू हो जाता है अते सितंबर के अंत तक यह मौसम आपां सहन करते हैं। इस तों अलावा थर्ड कहिहड़ा मौसम है, ठंडे मौसम जिहड़े दिसंबर तो शुरू होंदे ने ते फरवरी के अंत तक आपां नूं फील करने पैंदे ने। इस तों अलावा जिहड़े दो रिवायती रुत्तां ने वह है पतझड़ ते बसंत, यह दो वैसे इन्हां बारे कुछ भी एग्जाम विच तुहाडे तों नहीं पुछा जाएगा सीजनस बारे जां रुत्तां बारे। ओके दोस्तों,
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਫੋਰੈਸਟ। ਫੋਰੈਸਟ ਅਹਿਮ ਮਤਲਬ ਕਿ ਇਗਜ਼ਾਮ ਵਾਸਤੇ ਅਹਿਮ ਪਾਰਟ ਹੈ, ਤਾਂ ਕਰਕੇ ਇਸ ਨੂੰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਫੋਕਸ ਕਰ ਲਿਓ ਐਂਡ ਰਾਈਟ ਡਾਊਨ ਜ਼ਰੂਰ ਕਰਦੇ ਰਹੇ ਅਗਰ ਦੋਸਤੋ, ਕਿਉਂਕਿ ਮੈਂ ਸਿਰਫ ਫਾਲਤੂ ਦਾ ਕੁਝ ਵੀ ਤੁਹਾਨੂੰ ਰੀਡ ਨਹੀਂ ਕਰਾਉਂਦਾ। ਜਿਹੜੀ ਵੀ ਮੇਰੀ ਵੀਡੀਓਜ਼ ਹੋਣਗੀ ਤੁਸੀਂ ਪ੍ਰੀਵੀਅਸ ਵੀਡੀਓ ਦੇਖ ਲਿਓ, ਸਿਰਫ ਇਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ, ਮਤਲਬ ਕਿ ਜਿਹੜਾ ਇਗਜ਼ਾਮ ਵਿੱਚ ਪੁੱਛਿਆ ਜਾਂਦਾ ਉਸ ਬਾਰੇ ਹੀ ਕਵਰ ਅਪ ਕਰਾਉਣਾ। ਫਾਲਤੂ ਦੀਆਂ ਚੀਜ਼ਾਂ ਪੜ੍ਹਾਉਣ ਦਾ ਨਾ ਤਾਂ ਮੈਨੂੰ ਖੁਦ ਨੂੰ ਸ਼ੌਂਕ ਹੈ ਅਤੇ ਨਾ ਹੀ ਮੈਂ ਖੁਦ ਇਸ 'ਤੇ ਬਿਲੀਵ ਕਰਦਾ ਕਿ ਫਾਲਤੂ ਦੀ ਚੀਜ਼ਾਂ ਪੜ੍ਹਾ ਕੇ ਵਿਊ ਬਟੋਰੇ ਜਾਣ। ਉਹ ਦੋਸਤੋ ਸਾਰੇ ਹੀ ਇੰਪੋਰਟੈਂਟ ਨੇ ਐਗਜ਼ਾਮ ਵਿੱਚ, ਡਾਇਰੈਕਟਲੀ ਇਹਨਾਂ ਪੁਆਇੰਟਾਂ ਤੋਂ ਹੀ ਤੁਹਾਡੇ ਤੋਂ ਕੁਐਸਚਨ ਪੁੱਛੇ ਜਾਣਗੇ। ਤਾਂ ਫੋਰੈਸਟ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵਣਾਂ ਦੇ ਅਧੀਨ ਕਾਨੂੰਨ ਦੇ ਤੌਰ 'ਤੇ ਕਿੰਨਾ ਰਕਬਾ ਘੇਰਿਆ ਹੋਇਆ ਹੈ? 3,058 ਵਰਗ ਕਿਲੋਮੀਟਰ ਹੈ ਜਿਹੜਾ ਆਪਣੇ ਪੰਜਾਬ ਵਿੱਚ ਜੰਗਲੀ ਏਰੀਆ ਹੈ, ਮਤਲਬ ਕਿ ਟੋਟਲ ਪੰਜਾਬ ਦਾ ਏਰੀਆ ਕਿੰਨਾ ਹੈ? 50,000 ਕੁਛ ਹੈ, ਅਤੇ 50,000 ਵਿੱਚੋਂ 3,058 ਕਿਲੋਮੀਟਰ ਹੈ ਜਿਹੜਾ ਉਹ ਜੰਗਲਾਂ ਨੇ ਘੇਰਿਆ ਹੋਇਆ ਹੈ, ਅਤੇ ਜਿਹੜਾ ਕਿ ਪੂਰੇ ਭੂਗੋਲਿਕ ਖੇਤਰ ਦਾ ਮਤਲਬ ਪੂਰੇ ਵਰਲਡ ਦਾ 6.1% ਹੈ। ਠੀਕ ਹੈ, ਇਸ ਤੋਂ ਬਾਅਦ ਜੰਗਲਾਤ ਜ਼ਿਲ੍ਹੇ ਦੇ ਅਨੁਸਾਰ ਰੈਂਕਿੰਗ, ਇਹਨਾਂ ਬਾਰੇ ਇਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈ, ਮਤਲਬ ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲੀ ਖੇਤਰ ਹੈ, ਇਹ ਇਗਜ਼ਾਮ ਵਿੱਚ ਆ ਸਕਦੇ ਨੇ ਕੁਐਸਚਨ, ਤਾਂ ਕਰਕੇ ਯਾਦ ਰੱਖਿਓ। ਤਾਂ ਸਭ ਤੋਂ ਜ਼ਿਆਦਾ ਜਿਹੜਾ ਜੰਗਲੀ ਖੇਤਰ ਹੈ ਹੁਸ਼ਿਆਰਪੁਰ ਵਿੱਚ ਹੈ, ਜਿੱਥੇ 34% ਜੰਗਲ ਨੇ ਪੂਰੀ ਜ਼ਮੀਨ ਘੇਰੀ ਹੋਈ ਹੈ। ਓਕੇ ਦੋਸਤੋ, ਇਸ ਤੋਂ ਬਾਅਦ ਹੈ ਰੋਪੜ। ਰੋਪੜ ਵਿੱਚ 24% ਏਰੀਏ ਨੇ ਜੰਗਲੀ ਖੇਤਰ ਹੈ, 24% ਏਰੀਆ। ਉਸ ਤੋਂ ਬਾਅਦ ਥਰਡ ਨੰਬਰ 'ਤੇ ਕਿਹੜਾ? ਨਵਾਂ ਸ਼ਹਿਰ, ਜਿਸ ਵਿੱਚ 15% ਜੰਗਲੀ ਏਰੀਆ ਹੈ, ਅਤੇ ਫੋਰਥ ਹੈ ਜਿਹੜਾ ਗੁਰਦਾਸਪੁਰ, ਜਿਸ ਵਿੱਚ 10% ਏਰੀਆ ਜੰਗਲੀ ਖੇਤਰ ਹੈ। ਤਾਂ ਇਹ ਰੈਂਕਿੰਗ ਦਾ ਆਰਡਰ ਹੈ, ਤੁਸੀਂ ਯਾਦ ਰੱਖਿਓ। ਹੁਸ਼ਿਆਰਪੁਰ 1 ਨੰਬਰ 'ਤੇ ਹੈ, ਰੋਪੜ 2 ਨੰਬਰ 'ਤੇ ਹੈ, ਅਤੇ ਇਸ ਤੋਂ ਇਲਾਵਾ ਨਵਾਂ ਸ਼ਹਿਰ ਇਹ 3 ਨੰਬਰ 'ਤੇ ਹੈ, ਅਤੇ ਗੁਰਦਾਸਪੁਰ ਹੈ 4 ਨੰਬਰ 'ਤੇ ਹੈ। ਇਸ ਤੋਂ ਇਲਾਵਾ ਜਿਹੜਾ ਇਹ ਪਾਰਟ ਹੈ, ਇਸ ਵਿੱਚੋਂ ਵੀ ਕਾਫੀ ਕੁਐਸਚਨ ਐਗਜ਼ਾਮ ਵਿੱਚ ਬਣਦੇ ਨੇ, ਤਾਂ ਯਾਦ ਰੱਖਿਓ। ਪੰਜਾਬ ਵਿੱਚ ਟੋਟਲ ਜਿਹੜੇ ਜੰਗਲੀ ਜੀਵ ਪਨਾਹਗਾਹਾਂ ਯਾਨੀ ਜੀਵ ਸੈਂਚੁਰੀ ਨੇ, ਵਾਈਲਡ ਲਾਈਫ ਸੈਂਚੁਰੀ ਹੈ, ਉਹ ਟੋਟਲ ਨੰਬਰ ਨੇ ਉਹਦੇ 14 ਨੰਬਰ ਨੇ, ਮਤਲਬ ਕਿ 14 ਟੋਟਲ ਵਾਈਲਡ ਲਾਈਫ ਸੈਂਚੁਰੀ ਨੇ, ਅਤੇ 4 ਹੈ ਜਿਹੜੀ ਕਮਿਊਨਿਟੀ ਰਿਜ਼ਰਵ ਨੇ, ਜਿੱਥੇ ਜੀਵ ਜੰਤੂਆਂ ਅਤੇ ਪੌਦਿਆਂ ਦਾ ਦੇਖ ਰੇਖ ਕੀਤੀ ਜਾਂਦੀ ਹੈ, ਉਹ 4 ਨੇ। ਅਤੇ ਇਸ ਤੋਂ ਇਲਾਵਾ ਵੈਟਲੈਂਡ ਨੇ, ਜਿੱਥੇ ਇਲਾਜ ਹੁੰਦਾ ਹੈ, ਮਤਲਬ ਕਿ ਜਾਨਵਰਾਂ ਦਾ ਜਾਂ ਪੇੜ ਪੌਦਿਆਂ ਦਾ ਜਿਹੜੀ ਵੀ ਪ੍ਰੋਬਲਮ ਹੁੰਦੀ ਹੈ ਉਸਦਾ ਸੋਲਿਊਸ਼ਨ ਹੁੰਦਾ ਹੈ, ਉਸਨੂੰ ਵੈਟਲੈਂਡਸ ਕਿਹਾ ਜਾਂਦਾ ਹੈ। ਤਾਂ ਇਹ ਟੋਟਲ ਪੰਜਾਬ ਵਿੱਚ 2 ਨੇ, ਅਤੇ ਚਿੜੀਆਘਰ 1 ਹੈ, ਮੇਨ ਚਿੜੀਆਘਰ 1 ਹੈ, ਅਤੇ ਜਿਸ ਬਾਰੇ ਵੀ ਤੁਹਾਨੂੰ ਸਾਰੀ ਚਿੜੀਆ ਜਿਹੜੇ ਪਾਰਕ ਨੇ, ਇਹ ਨੈਸ਼ਨਲ ਪਾਰਕ ਨੇ, ਜੂਲੋਜੀਕਲ ਪਾਰਕ ਨੇ, ਉਸ ਬਾਰੇ ਵੀ ਤੁਹਾਨੂੰ ਦੱਸਾਂਗਾ ਵੀਡੀਓ ਦੇ ਐਂਡ ਵਿੱਚ। ਤਾਂ ਜਿਹੜਾ ਇਹ ਚਿੜੀਆਘਰ ਹੈ, 1 ਚਿੜੀਆਘਰ ਇਹ, ਇਸਦਾ ਨਾਮ ਕੀ ਹੈ? ਮਹਿੰਦਰ ਚੌਧਰੀ ਜੂਲੋਜੀਕਲ ਪਾਰਕ। ਅਤੇ ਇਗਜ਼ਾਮ ਵਿੱਚ ਕਾਫੀ ਵਾਰ ਇਹ ਚੀਜ਼ ਰਿਪੀਟ ਹੋ ਚੁੱਕੀ ਹੈ ਕਿ ਮਹਿੰਦਰ ਚੌਧਰੀ ਜੂਲੋਜੀਕਲ ਪਾਰਕ ਉਹ ਕਿੱਥੇ ਸਥਿਤ ਹੈ ਜਾਂ ਕਦੋਂ ਇਹ ਇਸਟੈਬਲਿਸ਼ ਕੀਤਾ ਗਿਆ ਸੀ। ਪੰਜਾਬ ਦੇ ਰਾਜਾਂ ਵਿੱਚ 3 ਮਿੰਨੀ ਚਿੜੀਆਘਰ ਨੇ, ਅਤੇ ਇਸ ਤੋਂ ਇਲਾਵਾ ਹੋਰ ਬਸ ਓਕੇ ਆ। ਬਾਕੀ ਇਹਨਾਂ ਬਾਰੇ ਤੁਹਾਨੂੰ ਮੈਂ ਡਿਟੇਲ ਵਿੱਚ ਵੀ ਪੂਰੀ ਜਿਹੜੀ ਵੀ ਵਾਈਲਡ ਲਾਈਫ ਜਾਂ ਜੂਲੋਜੀਕਲ ਪਾਰਕ ਨੇ ਉਹਨਾਂ ਬਾਰੇ ਦੱਸਾਂਗਾ। ਇਸ ਤੋਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜਿਹੜੀ ਸੈਂਚੁਰੀਜ਼ ਨੇ ਪੰਜਾਬ, ਇੰਪੋਰਟੈਂਟ ਵਾਈਲਡ ਲਾਈਫ ਸੈਂਚੁਰੀ ਨੇ, ਸਭ ਤੋਂ ਪਹਿਲੀ ਕਿਹੜੀ ਹੈ? ਨੋਟ ਕਰ ਲਓ ਦੋਸਤੋ, ਇਸ ਬਾਰੇ ਇਗਜ਼ਾਮ ਵਿੱਚ ਪੱਕੇ ਕੁਐਸਚਨ ਬਣਦੇ ਨੇ, ਤੁਹਾਡੇ ਤੋਂ ਇਗਜ਼ਾਮ ਵਿੱਚ ਪੁੱਛ ਲਿਆ ਜਾਵੇਗਾ ਕਿ ਵੀਰ ਮੋਤੀ ਬਾਗ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ। ਯਾਦ ਰੱਖਿਓ, ਪਟਿਆਲਾ ਡਕਾਲਾ ਰੋਡ 'ਤੇ, ਸਿੰਪਲ ਜਿਹੀ ਗੱਲ ਇਹ ਪਟਿਆਲਾ ਵਿੱਚ ਸਥਿਤ ਹੈ, ਪਟਿਆਲਾ ਤੋਂ 5 ਕਿਲੋਮੀਟਰ ਹੈ, ਅਤੇ ਇਹ ਇਸ ਵਾਈਲਡ ਲਾਈਫ ਸੈਂਚੁਰੀ ਨੇ 653 ਹੈਕਟੇਅਰ ਰਕਬੇ ਨੂੰ ਘੇਰਿਆ ਹੋਇਆ, ਮਤਲਬ ਕਿ ਏਰੀਆ ਜਿਹੜਾ ਪਟਿਆਲੇ ਦੇ ਆਸ ਪਾਸ ਦਾ 653 ਕਿਲੋਮੀਟਰ ਤੱਕ ਦਾ ਏਰੀਆ ਇਸ ਵੀਰ ਮੋਤੀ ਬਾਗ ਵਾਈਲਡ ਲਾਈਫ ਸੈਂਚੁਰੀ ਨੇ ਘੇਰਿਆ ਹੋਇਆ। ਓਕੇ ਦੋਸਤੋ, ਅਤੇ ਇਸ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਜਾਨਵਰ ਦੇਖਣ ਨੂੰ ਮਿਲ ਜਾਂਦੇ ਨੇ? ਬਲੈਕ ਪੱਗ, ਅਤੇ ਬਲੈਕ ਪੱਗ ਤੁਸੀਂ ਯਾਦ ਰੱਖੋ ਐਗਜ਼ਾਮ ਵਿੱਚ ਇਹ ਵੀ ਬਹੁਤ ਵਾਰ ਆ ਜਾਂਦਾ ਹੈ ਕਿ ਪੰਜਾਬ ਦਾ ਰਾਸ਼ਟਰੀ ਪਸ਼ੂ ਕਿਹੜਾ ਹੈ, ਤਾਂ ਬਲੈਕ ਪੱਗ ਹੈ। ਅਤੇ ਇਸ ਤੋਂ ਇਲਾਵਾ ਇਹ ਸਾਰੇ ਤੁਸੀਂ ਪੜ੍ਹ ਸਕਦੇ ਹੋ ਕਿਹੜੇ ਕਿਹੜੇ ਜਾਨਵਰ ਉੱਥੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਅਤੇ ਇੱਕ ਮੇਨ ਪੁਆਇੰਟ ਇਸ ਵਿੱਚ ਕੀ ਹੈ, ਜੇ ਐਗਜ਼ਾਮ ਵਿੱਚ ਕਈ ਵਾਰ ਪੁੱਛ ਲਿਆ ਜਾਂਦਾ ਵੀਰ ਮੋਤੀ ਬਾਗ ਵਾਈਲਡ ਲਾਈਫ ਸੈਂਚੁਰੀ ਕਦੋਂ ਨਿਰਮਿਤ ਕੀਤੀ ਗਈ ਸੀ, ਮਤਲਬ ਕਿ ਕਦੋਂ ਇਸਟੈਬਲਿਸ਼ ਕੀਤੀ ਗਈ ਸੀ? ਯਾਦ ਰੱਖਿਓ, 28 ਤਰੀਕ 2nd ਮੰਥ ਦੇ 1952 ਈਸਵੀ ਵਿੱਚ ਇਹ ਬਣੀ ਸੀ। ਐਂਡ ਇਸ ਤੋਂ ਬਾਅਦ ਸੈਕਿੰਡ ਜਿਹੜੀ ਵਾਈਲਡ ਲਾਈਫ ਸੈਂਚੁਰੀ ਦੀ ਗੱਲ ਕਰੀਏ, ਬੀਰ ਗੁਰਦਿਆਲਪੁਰਾ ਸੈਂਚੁਰੀ ਹੈ, ਇਹ ਪਟਿਆਲੇ ਸ਼ਹਿਰ ਤੋਂ 45 ਕਿਲੋਮੀਟਰ ਦੂਰ ਹੈ, ਮਤਲਬ ਕਿ ਪਟਿਆਲਾ ਸਮਾਣਾ ਰੋਡ 'ਤੇ ਹੈ। ਮਤਲਬ ਸਿੰਪਲ ਜਿਹੀ ਗੱਲ ਹੈ, ਜੇ ਐਗਜ਼ਾਮ ਵਿੱਚ ਆ ਗਿਆ ਤਾਂ ਆਪਾਂ ਨੂੰ ਕੀ ਲਿਖਣਾ, ਇਹ ਸਮਾਣਾ ਵਿੱਚ ਸਥਿਤ ਹੈ। ਠੀਕ ਹੈ, ਅਤੇ ਇਸਨੇ ਕਿੰਨਾ ਏਰੀਆ ਘੇਰਿਆ ਹੋਇਆ ਹੈ? ਅਤੇ ਇਸਨੇ ਟੋਟਲ 620 ਕਿਲੋਮੀਟਰ ਤੱਕ ਦਾ ਏਰੀਆ ਪਟਿਆਲੇ ਯਾਨੀ ਸਮਾਣੇ ਦਾ ਘੇਰਿਆ ਹੋਇਆ ਹੈ। ਅਤੇ ਇਸ ਵਿੱਚ ਇਹ ਸਾਰੇ ਜਾਨਵਰ ਮਿਲ ਜਾਂਦੇ ਨੇ, ਬੋਰ, ਬਲੂ ਬੈਲ, ਜੰਗਲ ਕੈਟ, ਗਿੱਦੜ, ਵਿਸ਼ੇਸ ਮੱਕੀ ਮਟਰ, ਅਤੇ ਪਤਾ ਨਹੀਂ ਕਿਹੜੇ ਕਿਹੜੇ ਨਾਮ ਨੇ ਜਿਨ੍ਹਾਂ ਦਾ ਆਪਾਂ ਨਾਮ ਵੀ ਨਹੀਂ ਸੁਣਿਆ, ਇਸ ਤਰ੍ਹਾਂ ਦੇ ਜਾਨਵਰ ਮਿਲ ਜਾਂਦੇ ਨੇ। ਅਤੇ ਇਹ ਜਿਹੜੀ ਸੈਂਚੁਰੀ ਹੈ ਇਹ ਕਦੋਂ ਇਸਟੈਬਲਿਸ਼ ਕੀਤੀ ਗਈ ਸੀ? 3 3
1989 ਵਿੱਚ ਇਹ ਸਟੈਬਲਿਸ਼ ਕੀਤੀ ਗਈ ਸੀ। ਐਗਜ਼ਾਮ ਵਿੱਚ ਤੁਹਾਡੇ ਤੋਂ ਇਸ ਤਰ੍ਹਾਂ ਦੇ ਹੀ ਕੁਐਸਚਨ ਪੁੱਛੇ ਜਾਣਗੇ ਕਿ ਜਿਹੜੀ ਇਹ ਵੀਰ ਗੁਰਦਿਆਲਪੁਰ ਸੈਂਚੁਰੀ ਆ ਇਹ ਕਿੱਥੇ ਹੈ, ਤਾਂ ਯਾਦ ਰੱਖਣਾ ਸਮਾਣਾ ਜਾਂ ਪਟਿਆਲਾ ਡਿਸਟ੍ਰਿਕਟ ਵਿੱਚ ਹੈ। ਅਤੇ ਇਸ ਤੋਂ ਇਲਾਵਾ ਜੇ ਇਹ ਪੁੱਛਿਆ ਗਿਆ ਕਿ ਵੀਰ ਗੁਰਦਿਆਲ ਸੈਂਚੁਰੀ ਕਦੋਂ ਇਸਟੈਬਲਿਸ਼ ਕੀਤੀ ਗਈ ਸੀ, ਤਾਂ 1989 ਵਿੱਚ ਇਹ ਇਸਟੈਬਲਿਸ਼ ਹੋਈ ਸੀ। ਇਸ ਤੋਂ ਬਾਅਦ ਨੈਕਸਟ ਸੈਂਚੁਰੀ ਦੀ ਗੱਲ ਕਰੀਏ, ਵੀਰ ਭੁਨਰਹੇੜੀ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਤਾਂ ਇਹ ਪਟਿਆਲਾ ਅਤੇ ਦੇਵੀਗੜ੍ਹ ਦੇ ਸੜਕ ਤੋਂ, ਮਤਲਬ ਕਿ ਸਿੰਪਲ ਜਿਹਾ ਗੱਲ ਹੈ ਇਹ ਵੀ ਪਟਿਆਲਾ ਵਿੱਚ ਸਥਿਤ ਹੈ। ਅਤੇ ਐਗਜ਼ਾਮ ਵਿੱਚ ਜੇ ਆ ਜਾਂਦਾ ਤਾਂ ਆਪਾਂ ਟਿਕ ਮਾਰ ਪਟਿਆਲਾ 'ਤੇ ਹੀ ਕਰਨਾ ਹੈ। ਅਤੇ ਇਸ ਨੇ ਪਟਿਆਲਾ ਦਾ ਕਿੰਨਾ 661 ਕਿਲੋਮੀਟਰ ਤੱਕ ਦਾ ਏਰੀਆ ਘੇਰਿਆ ਹੋਇਆ। ਓਕੇ ਦੋਸਤੋ, ਇਸ ਤੋਂ ਬਾਅਦ ਇਸ ਸੈਂਚੁਰੀ ਵਿੱਚ ਕਿ ਸ਼ੀਸ਼ਮ ਅਤੇ ਕਿੱਕਰ ਦੇ ਦਰਖਤ ਕਾਫੀ ਪਾਏ ਜਾਂਦੇ ਨੇ। ਅਤੇ ਇੱਥੇ ਇੱਕ ਪੁਆਇੰਟ ਹੋਰ ਤੁਸੀਂ ਨੋਟ ਕਰ ਲਓ, ਸ਼ੀਸ਼ਮ ਦਾ ਦਰਖਤ ਹੈ ਜਿਹੜਾ ਇਹ ਪੰਜਾਬ ਦਾ ਰਾਸ਼ਟਰੀ ਦਰਖਤ, ਇਸ ਨੂੰ ਕਿਹਾ ਜਾਂਦਾ। ਕਈ ਵਾਰ ਐਗਜ਼ਾਮ ਵਿੱਚ ਇਹ ਕੁਐਸਚਨ ਬਣ ਜਾਂਦਾ ਹੈ ਕਿ ਪੰਜਾਬ ਦਾ ਜਿਹੜਾ ਰਾਸ਼ਟਰੀ ਦਰਖਤ ਆ ਉਹ ਕਿਹੜਾ ਹੈ, ਤਾਂ ਸ਼ੀਸ਼ਮ ਤੁਸੀਂ ਯਾਦ ਰੱਖਿਓ। ਅਤੇ ਇਸ ਵਾਈਲਡ ਲਾਈਫ ਸੈਂਚੁਰੀ ਦਾ ਨਿਰਮਾਣ ਕਦੋਂ ਹੋਇਆ ਸੀ, 28/2/1952 ਈਸਵੀ ਵਿੱਚ ਹੋਇਆ ਸੀ। ਇਸ ਤੋਂ ਬਾਅਦ ਗੱਲ ਕਰੀਏ ਬੀਰ ਮਹੇਸ਼ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਇਹ ਨਾਭਾ ਜ਼ਿਲ੍ਹਾ ਪਟਿਆਲਾ, ਇਹ ਵੀ ਪਟਿਆਲਾ ਵਿੱਚ ਹੈ ਅਤੇ ਨਾਭੇ ਏਰੀਏ ਵਿੱਚ ਪੈਂਦਾ ਹੈ। ਠੀਕ ਹੈ, ਇਸਨੇ 123 ਹੈਡ ਮਤਲਬ ਹੈਡਕੁਆਟਰ ਕਿੱਥੇ ਲਿਖਤਾ, ਹਾਂ ਸੋਰੀ ਹੈਕਟੇਅਰ ਲਿਖ ਲਿਓ, 123 ਹੈਕਟੇਅਰ ਏਰੀਆ ਇੱਥੇ ਘੇਰਿਆ ਹੋਇਆ ਹੈ। ਅਤੇ ਇਸਦਾ ਨਿਰਮਾਣ ਕਦੋਂ ਹੋਇਆ ਸੀ, 28/2/1952 ਵਿੱਚ ਹੀ ਇਸਦਾ ਵੀ ਨਿਰਮਾਣ ਹੋਇਆ ਸੀ। ਓਕੇ ਦੋਸਤੋ, ਇਸ ਤੋਂ ਬਾਅਦ ਗੱਲ ਕਰੀਏ ਅਬੋਹਰ ਵਾਈਲਡ ਲਾਈਫ, ਇਸ ਬਾਰੇ ਕੁਐਸਚਨ ਬਣਦੇ ਨੇ ਐਗਜ਼ਾਮ ਵਿੱਚ, ਕਾਫੀ ਇੰਪੋਰਟੈਂਟ ਹੈ, ਤਾਂ ਕਰਕੇ ਇਸਨੂੰ ਚੰਗੀ ਤਰ੍ਹਾਂ ਯਾਦ ਕਰ ਲਓ। ਅਬੋਹਰ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਇਹ ਫਿਰੋਜ਼ਪੁਰ ਦੇ ਜ਼ਿਲ੍ਹੇ ਅਬੋਹਰ ਵਿੱਚ ਹੈ। ਐਗਜ਼ਾਮ ਵਿੱਚ ਜ਼ਿਆਦਾ ਤੁਹਾਡੇ ਤੋਂ ਸਿੱਧਾ ਸ਼ਹਿਰ ਦਿੱਤਾ ਹੋਵੇਗਾ ਜਾਂ ਡਿਸਟ੍ਰਿਕਟ ਯਾਨੀ ਜ਼ਿਲ੍ਹਾ ਦਿੱਤਾ ਹੋਵੇਗਾ, ਤਾਂ ਜੇ ਸ਼ਹਿਰ ਦਿੱਤਾ ਤਾਂ ਅਬੋਹਰ ਹੀ ਸਿਲੈਕਟ ਕਰਨਾ ਹੈ, ਐਂਡ ਜੇ ਜ਼ਿਲ੍ਹਾ ਦਿੱਤਾ ਹੈ ਤਾਂ ਫਿਰੋਜ਼ਪੁਰ ਆਪਾਂ ਚੂਜ਼ ਕਰਨਾ। ਠੀਕ ਹੈ, ਇਸ ਸੈਂਚੁਰੀ ਦਾ ਸਾਰਾ ਖੇਤਰ ਹੈ ਜਿਹੜਾ 13 ਬਿਸ਼ਨੋਈ ਪਿੰਡਾਂ ਨੇ ਮਤਲਬ ਕਿ ਦਾਨ ਦਿੱਤਾ ਹੈ, 13 ਪਿੰਡਾਂ ਨੇ ਆਪਣੀ ਜ਼ਮੀਨ ਦਾਨ ਦਿੱਤੀ ਹੈ ਤਾਂ ਕਿ ਇਹ ਸੈਂਚੁਰੀ ਦਾ ਨਿਰਮਾਣ ਹੋ ਸਕੇ। ਅਤੇ ਇਹ ਕਦੋਂ ਕੀਤਾ ਗਿਆ ਸੀ, 28/2/1998 ਈਸਵੀ ਵਿੱਚ ਇਸਦਾ ਨਿਰਮਾਣ ਹੋਇਆ ਸੀ ਅਬੋਹਰ ਵਾਈਲਡ ਲਾਈਫ ਸੈਂਚੁਰੀ ਦਾ। ਇਸ ਤੋਂ ਬਾਅਦ ਗੱਲ ਕਰੀਏ ਹਰੀਕੇ ਜੰਗਲੀ ਜੀਵ ਸੈਂਚੁਰੀ, ਮਤਲਬ ਹਰੀਕੇ ਵਾਈਲਡ ਲਾਈਫ ਸੈਂਚੁਰੀ, ਇਹ ਕਿੱਥੇ ਹੈ, ਅੰਮ੍ਰਿਤਸਰ ਤੋਂ ਕੋਟ ਈਸਾ ਖਾਂ ਹਰੀਕਾ ਰੋਡ 'ਤੇ ਹੈ। ਮਤਲਬ ਕਿ ਜੇ ਸ਼ਹਿਰ ਦਾ ਨਾਮ ਪੁੱਛਿਆ ਜਾਵੇ ਤਾਂ ਹਰੀਕਾ ਚੂਜ਼ ਕਰਨਾ, ਜੇ ਡਿਸਟ੍ਰਿਕਟ ਦਾ ਨਾਮ ਪੁੱਛਿਆ ਜਾਵੇ ਤਾਂ ਅੰਮ੍ਰਿਤਸਰ ਆਪਾਂ ਚੂਜ਼ ਕਰਨਾ। ਠੀਕ ਹੈ, ਇਸਦਾ ਨਿਰਮਾਣ ਕਦੋਂ ਹੋਇਆ ਸੀ, 23/3/1990 ਈਸਵੀ ਵਿੱਚ ਇਸਦਾ ਨਿਰਮਾਣ ਕੀਤਾ ਗਿਆ ਸੀ। ਇਸ ਤੋਂ ਬਾਅਦ ਗੱਲ ਕਰੀਏ ਤਾਖਾਨੀ ਰੇਸ਼ਮਾਪੁਰ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਇਹ ਹੁਸ਼ਿਆਰਪੁਰ ਵਿੱਚ ਹੈ। ਇਸ ਤਰ੍ਹਾਂ ਦੇ ਕੁਐਸਚਨ ਕਾਫੀ ਐਗਜ਼ਾਮ ਵਿੱਚ ਬਣਦੇ ਨੇ, ਜਿਹੜੇ ਆਪਾਂ ਨਾਮ ਸੁਣੇ ਵੀ ਨਹੀਂ ਹੁੰਦੇ ਉਹਨਾਂ ਬਾਰੇ ਪੁੱਛ ਲਿਆ ਜਾਂਦਾ। ਤਾਂ ਯਾਦ ਰੱਖੋ ਤਖਾਨੀ ਰੇਸ਼ਮਾਪੁਰ ਜਿਹੜਾ ਵਾਈਲਡ ਲਾਈਫ ਸੈਂਚੁਰੀ ਇਹ ਹੁਸ਼ਿਆਰਪੁਰ ਵਿਖੇ ਹੈ। ਅਤੇ ਇਹ ਕਦੋਂ ਨਿਰਮਾਣ ਕੀਤਾ ਗਿਆ ਸੀ, ਇਸਦਾ 8/6/1999 ਈਸਵੀ ਵਿੱਚ ਇਹ ਵਾਈਲਡ ਲਾਈਫ ਸੈਂਚੁਰੀ ਦਾ ਨਿਰਮਾਣ ਹੋਇਆ ਸੀ। ਇਸ ਤੋਂ ਬਾਅਦ ਇੱਕ ਹੋਰ ਗੱਲ ਕਰੀਏ ਇਸਦੇ ਵਾਈਲਡ ਲਾਈਫ ਸੈਂਚੁਰੀ ਦੀ, ਝੱਜਰ ਵਿਛੋਲੀ ਵਾਈਲਡ ਲਾਈਫ ਸੈਂਚੁਰੀ ਰੂਪਨਗਰ ਵਿੱਚ ਹੈ। ਓਕੇ ਦੋਸਤੋ, ਅਤੇ 9/9/1998 ਈਸਵੀ ਵਿੱਚ ਇਸਦਾ ਨਿਰਮਾਣ ਕੀਤਾ ਗਿਆ ਸੀ। ਮੇਨ ਇਹ ਚੀਜ਼ਾਂ ਪੁੱਛਣੀਆਂ ਨੇ, ਹੋਰ ਕੁਝ ਵੀ ਤੁਹਾਡੇ ਤੋਂ ਇਸ ਬਾਰੇ ਨਹੀਂ ਪੁੱਛਿਆ ਜਾਂਦਾ, ਜਾਂ ਤਾਂ ਤੁਹਾਡੇ ਤੋਂ ਸ਼ਹਿਰ ਵੀ ਕਿੱਥੇ ਹੈ ਜਾਂ ਕਦੋਂ ਨਿਰਮਾਣ ਹੋਇਆ ਸੀ, ਬਸ ਇਹ ਦੋ ਚੀਜ਼ਾਂ ਆਉਣਗੀਆਂ। ਇਸ ਤੋਂ ਬਾਅਦ ਨੈਕਸਟ ਗੱਲ ਕਰੀਏ ਕਥਲੋਰ ਕੁਸ਼ਲੀਆਨ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਇਹ ਹੈ ਗੁਰਦਾਸਪੁਰ ਵਿਖੇ। ਓਕੇ ਦੋਸਤੋ, ਇਸਦੀ ਸਥਾਪਨਾ ਕਦੋਂ ਹੋਈ ਸੀ, 28/6/2007 ਈਸਵੀ ਵਿੱਚ ਇਸਦੀ ਸਥਾਪਨਾ ਹੋਈ ਸੀ। ਇਸ ਤੋਂ ਬਾਅਦ ਗੱਲ ਕਰੀਏ ਨੰਗਲ ਵਾਈਲਡ ਲਾਈਫ ਸੈਂਚੁਰੀ, ਇਹ ਰੋਪੜ ਵਿਖੇ ਸਥਿਤ ਹੈ ਅਤੇ ਇਸਦੀ ਸਥਾਪਨਾ 11/12/2003 ਈਸਵੀ ਵਿੱਚ ਇਸਦੀ ਸਥਾਪਨਾ ਕੀਤੀ ਗਈ ਸੀ। ਇਸ ਤੋਂ ਬਾਅਦ ਗੱਲ ਕਰੀਏ ਜਿਹੜੇ ਚਾਰ ਆਪਣੇ ਕਮਿਊਨਿਟੀ ਰਿਜ਼ਰਵ ਨੇ, ਸਭ ਤੋਂ ਪਹਿਲਾਂ ਕਿਹੜਾ, ਰੱਖ ਸਰਾਏ ਅਮਾਨਤ ਖਾਂ ਕੰਜਰਵੇਸ਼ਨ ਰਿਜ਼ਰਵ, ਇਹ ਹੈ ਤਰਨ ਤਾਰਨ ਵਿੱਚ ਸਥਿਤ ਹੈ। ਐਗਜ਼ਾਮ ਵਿੱਚ ਇਹਨਾਂ ਵਿੱਚੋਂ ਵੀ ਇੱਕ ਨਾ ਇੱਕ ਕੁਐਸਚਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗਾ, ਇਹ ਚਾਰਾਂ ਵਿੱਚੋਂ ਹੀ ਇੱਕ ਕੁਐਸਚਨ ਜ਼ਰੂਰ ਆਵੇਗਾ, ਤਾਂ ਯਾਦ ਕਰ ਲਓ ਸਮਾਰ ਕੇ। ਅਤੇ ਰੱਖ ਸਰਾਏ ਅਮਾਨਤ ਖਾਂ ਕੰਜਰਵੇਸ਼ਨ ਕਿੱਥੇ ਹੈ, ਇਹ ਤਰਨ ਤਾਰਨ ਵਿੱਚ ਹੈ। ਅਤੇ ਬਿਆਸ ਦਰਿਆ ਦੀ ਸੰਭਾਲ, ਮਤਲਬ ਕਿ ਬਿਆਸ ਰਿਵਰ ਕੰਜਰਵੇਸ਼ਨ ਕਿੱਥੇ ਹੈ, ਇਹ ਹਰੀਕਾ ਅੰਮ੍ਰਿਤਸਰ ਵਿੱਚ ਹੈ। ਓਕੇ, ਇਸ ਤੋਂ ਬਾਅਦ ਰਣਜੀਤ ਸਾਗਰ ਡੈਮ ਕੰਜਰਵੇਸ਼ਨ ਕਿੱਥੇ ਹੈ, ਇਹ ਗੁਰਦਾਸਪੁਰ ਵਿਖੇ ਸਥਿਤ ਹੈ। ਅਤੇ ਰੋਪੜ ਬੈਟਲੈਂਡ ਕਿੱਥੇ ਹੈ, ਇਹ ਰੋਪੜ ਵਿੱਚ ਹੀ ਹੈ। ਓਕੇ ਦੋਸਤੋ, ਇੱਕ ਗੱਲ ਹੋਰ, ਦੇਖੋ ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਕਿ ਨੈਕਸਟ ਤੁਸੀਂ ਕਿਸ ਸਿਲੇਬਸ ਦੇ ਟੋਪਿਕ ਰਿਗਾਰਡਿੰਗ ਵੀਡੀਓ ਚਾਹੁੰਦੇ ਹੋ। ਓਕੇ ਦੋਸਤੋ, ਕਈ ਵਾਰ ਹੁੰਦਾ ਹੈ ਕਿ ਤੁਹਾਡਾ ਕੋਈ ਟੋਪਿਕ ਕਲੀਅਰ ਨਹੀਂ ਹੁੰਦਾ, ਤਾਂ ਮੈਂ ਕੋਈ ਸਾਰੀ ਇਨਫੋਰਮੇਸ਼ਨ ਕਲੈਕਟ ਕਰਕੇ ਇੱਕ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦਿਆ ਕਰਾਂਗਾ। ਬਾਕੀ ਜਿਹੜੀ ਪੰਜਾਬ GK ਦੀ ਸੀਰੀਜ਼ ਹੈ, ਇਹ ਰੈਗੂਲਰਲੀ ਹੀ ਚੱਲਦੀ ਰਹੇਗੀ। ਕੱਲ੍ਹ ਆਪਾਂ ਕਲਾਸ ਨੰਬਰ 1 ਕੀਤੀ ਹੈ, ਅੱਜ ਕਲਾਸ ਨੰਬਰ 2 ਹੈ, ਅਤੇ ਥਰਡ ਕਲਾਸ ਜਿਹੜੀ ਹੋਵੇਗੀ ਆਪਣੇ ਕੁਐਸਚਨਾਂ ਦੇ ਰਿਕਾਰਡਿੰਗ ਹੋਵੇਗੀ। ਮਤਲਬ 1 ਅਤੇ 2 ਕਲਾਸ ਵਿੱਚ ਜਿੰਨੇ ਵੀ ਆਪਾਂ ਟੋਪਿਕ ਕਲੀਅਰ ਕੀਤੇ ਨੇ ਉਹਨਾਂ ਰਿਲੇਟਡ ਸਾਰੇ ਹੀ ਕੁਐਸਚਨ, ਮਤਲਬ ਕਿ ਜਿਹੜੀ ਆਪਣੀ ਪੰਜਾਬ ਜੀਓਗ੍ਰਾਫੀ ਹੈ ਉਸਦੇ ਸਾਰੇ ਕੁਐਸਚਨ ਤੁਹਾਨੂੰ ਕਲਾਸ ਨੰਬਰ 3 'ਚ ਮਿਲ ਜਾਣਗੇ।
इसे तरह फिर अगला टॉपिक स्टार्ट करेंगे, दो क्लासा करेंगे, तो थर्ड क्लास में उसके भी सारे ही MCQ टाइप क्वेश्चन कवर कर लेंगे। इस तरह थोड़ी परफेक्ट तैयारी होगी तो एक कंटीन्यूअसली सीरीज बनी रहेगी। ओके दोस्तों, तो हम आप गल कर लेने जूलॉजिकल पार्क, ये भी काफ़ी इंपोर्टेंट ने एग्जाम पूछे जाते हैं। ये पंजाब जूलॉजिकल पार्क कितने कितने है? जीरकपुर में है, कि महिंदर चौधरी जूलॉजिकल पार्क। ओके दोस्तों, इसके अलावा टाइगर सफारी पार्क है जो लुधियाना, इस बारे आप ऑलरेडी गल कर ली है। इसके अलावा लुधियाना कि हिरन पार्क, नीलोन हिरन पार्क है, यह भी लुधियाना ही स्थित है। इस अलावा हिरन बीर मोती पार्क कितने स्थित है? यह पटियाला स्थित है। और इस अलावा हिरन पार्क बीड़ तालाब कितने स्थित है? यह बठिंडा स्थित है।